कल गया नहीं जरा कल सताल जी सत काफी लोग मन इंतजार होगा साढ़े मन भी इस चीज का इंतजार रखे और बहुत अच्छे एक्टर्स मिले पूरी टीम बहुत अच्छी मिली जिदे करके मेरा सुपना साकार हो सकिया जिमें तुम पता ही मेरा बहुत सारे दोस्त ने चर्चित भी ने हम दिल दे चुके सनम जीत निशंत तेरा मेरा की रिश्ता हिंदी बनाने की बजाय मेरे मन यह आया कि क्यों ना अपनी मिट्टी अपनी भाषा ओने वाली फिल्म बनाई जाए बेशक मैं हिंदी फिल्म लिखिया ने चल के वजह सुभावी एंजी है फिर अपनी मां बोली की फिल्म बना अपने सुभा चाहता उस मनुख जाति लिखी सी जिस मनुख जाति शब्द भी हो गए जिस मनुख जाति भाव गुरु साहब ने लिखी सी मगर यह फिल्म धार्मिक नहीं है सोशल फिल्म है फैमिली ड्रामा पंजाब की नौजवानी शस्त्र माला दे विच असी चूज किया इहदे मुख कलाकार मेल प्रोटोगोनिस्ट मैनूं बहुत ही सीधी खुशी हुई ते इन्हां ने जिन्ना मैं लिखिया सीगा हर सीन दे विच मेरी लिखी हुई लिखत तों भी अगे गए ने बहुत खूबसूरत तरीके नाल इन्हां ने किरदार निभाए ने काफी डिफिकल्ट से जिमें रोशन जी का गुरजीत का किरदार भी बहुत डिफिकल्ट क्योंकि दोनों जो रहने वाले जो सारे बच्चे ने उन्होंने एक धी है उन्होंने बच्चों को रिप्रेजेंट करती है एक लड़की पढ़ा रही है क्योंकि बाहर के जो बच्चे है वो इस चीज को बहुत ज्यादा करते हैं साडे बच्चों को नहीं इस तरह बाहर परिवार टुट करते हैं माफी भी मांगते हैं गुस्ताख ही लेट हो गए कृपान इस वर्ड का प्रतीक सम्मान का प्रतीक यह फिल्म 7 फरवरी 2014 को रिलीज हो जारी है वर्ल्ड वाइड सराहा भी है कॉमेडी फिल्म का एक दौर सोहना दौर पिछले समय के चलिए मेरिया भी फिल्म आई कॉमेडी फिल्म एक क्वेश्चन एक क्वेश्चन मार्क जरूर होता है जो भी कदम प्रेस कॉन्फ्रेंस जाइए कि पंजाबी है जो स्टूडेंट है जो बहुत ही लाइफ को सीरियसली लेंदी है जिदा आजकल का यूथ है कुड़िया मुंडिया तो हर फील्ड की जगह वज रही ने दे नो वर्ड दे वर्ड इन लाइफ सेकंड कैरेक्टर एक लाइफ डिफिकल्ट कैरेक्टर सी स्पेशली फॉर मी देखो बहुत अच्छा जड़ा इस टाइम दौर पंजाबी फिल्मों का चल रहा है कॉमेडी फिल्मों लोग बहुत सारा पसंद कर रहे हैं उस दौर दे विच एक डिफरेंट फिल्म अलग फिल्म हैगी है जिहड़ी समाज नूं कुछ सेध दिंदी है अज दे यूथ नूं भटके हुए यूथ नूं कुछ सेध दिंदी है अपनी कौम दे प्रति कोई भावना जिहड़ा बंदा रखदा है कृपान दा स्वर्ड ऑफ ऑनर बहुत सार्थक फिल्म है अच्छी फिल्म है समाजिक फिल्म है अपने घर के धियां भैणां च बैठ के देखने वाली फिल्म है मैनू यह लगता कि अज दे दौर दी वधिया फिल्मां दे विच इक फिल्म है कृपान दा स्वर्ड ऑफ ऑनर सर ए डिफरेंट यह लग्या है कि जिदा मैं पंजाबी फैमिली नू बिलोंग कर दिया सिख फैमिली नू बिलोंग कर दिया फिल्म विच भी एहो जी दिखाई है बट लंडन दी लड़की दा किरदार प्ले करना थोड़ी जिन्हें कदी पंजाबी नहीं देखा जिन्हें कदी इंडिया नहीं देखा उस चीज नू डायलॉग डिलीवरी च डिलीवर करना परफॉर्मेंस डिलीवर करना और हर वे एहसास रखना एक्सप्रेशन दे विच थोड़ा डिफिकल्ट सी जो जो डायलॉग्स मेरे को आए बड़िया वेरिएशन सीगा सिंपल सीन शुरू हुंदा सीगा इमोशन से चल जाता सीगा ते प्यार नाल खत्म हो जाता सी तो एक सीन जिदा अमरीक जी लिखते हैं उस सीन विच ही कई इमोशन कई मूड्स होंगे सो उस मूड्स के नाल परफॉर्म करना थोड़ा
ਡਿਫਿਕਲਟ ਸੀ ਕਿਉਂਕਿ ਜਿਹੜੀ ਆਪਾਂ ਬਾਕੀ ਫਿਲਮਾਂ ਕਰਦੇ ਹਾਂ ਉਹ ਇੱਕੋ ਮੁੜ ਚ ਆਪਾਂ ਡਾਇਲੋਗ ਬੋਲ ਦਿੰਦੇ ਪਰ ਇਹਦੇ ਚ ਜਿੱਦਾਂ ਡਾਇਲੋਗ ਬੋਲੇ ਗਏ ਆ ਔਰ ਐਕਸਪ੍ਰੈਸ ਕੀਤੇ ਗਏ ਆ ਉਹ ਕਹਿਣ ਦਾ ਤਰੀਕਾ ਹੀ ਸੀਨ ਸ਼ੁਰੂ ਕਿੱਥੋਂ ਹੁੰਦਾ ਹੈ ਜਲਾ ਕਿੱਥੇ ਜਾਂਦਾ ਹੈ ਮਤਲਬ ਆਡੀਅੰਸ ਨੂੰ ਪਤਾ ਵੀ ਨਹੀਂ ਚੱਲਦਾ ਵੀ ਇਹ ਹੋਜੂਗਾ ਅਗਲੇ ਸ਼ਾਰਟ ਵਿੱਚ ਇੱਦਾਂ ਹੋਜੂਗਾ ਜਾਂ ਕਲਾਈਮੈਕਸ ਮੈਨੂੰ ਸੋਚਿਆ ਹੋਣਾ ਵੀ ਇੱਦਾਂ ਹੋਜੂਗਾ ਮੂਵੀ ਦਾ ਜਾਂ ਕੁਛ ਵੀ ਹੀਰੋ ਕੀ ਕਰਦਾ ਹੈ ਦੋਨੋਂ ਕੁੜੀਆਂ ਨਾਲ ਕੀ ਹੁੰਦਾ ਹੈ ਹਰ ਇੱਕ ਦੀ ਸਟੋਰੀ ਦੇ ਨਾਲ ਜੁੜ ਜੁੜ ਕੇ ਕਿਸੇ ਦੀ ਵੀ ਚਾਹੇ ਮੇਰਾ ਕੈਰੈਕਟਰ ਹੈ ਚਾਹੇ ਪੰਜਾਬ ਵਾਲੀ ਕੁੜੀ ਦਾ ਕੈਰੈਕਟਰ ਹੈ ਸੀਨ ਸ਼ੁਰੂ ਕਿੱਥੋਂ ਹੁੰਦਾ ਹੈ ਚਲਾ ਕਿੱਥੇ ਜਾਂਦਾ ਔਰ ਐਂਡ ਅਪ ਕਿੱਥੇ ਹੁੰਦਾ ਸੋ ਇਹ ਚੀਜ਼ ਨੂੰ ਪਰਫਾਰਮ ਕਰਨਾ ਜਾਂ ਪਰਫਾਰਮੈਂਸ 'ਚ ਲੈ ਕੇ ਆਉਣਾ ਡਾਇਲੋਗ ਡਿਲੀਵਰੀ ਸ਼ਬਦਾਵਲੀ ਸਹੀ ਯੂਜ਼ ਕਰਨੀ ਸੋ ਉਹ ਥੋੜ੍ਹਾ ਚੈਲੇਂਜਿੰਗ ਸੀ ਇਸ ਫਿਲਮ ਵਿੱਚ ਕਾਮੇਡੀ ਹੈ ਪਰ ਜਿੰਨੀ ਆਪਣੀ ਰੀਅਲ ਲਾਈਫ ਵਿੱਚ ਕਾਮੇਡੀ ਹੁੰਦੀ ਹੈ ਜਿੰਨਾ ਆਪਾਂ ਹੱਸਦੇ ਖੇਡਦੇ ਹਾਂ ਉਨੀ ਕਾਮੇਡੀ ਹੈ ਜੋ ਮੀਨਿੰਗਫੁੱਲ ਹੈ ਜੋ ਡੇ ਟੂ ਡੇ ਲਾਈਫ ਵਾਲੀ ਹੈ ਪਰ ਖਾਸ ਤਾਂ ਇਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈ ਇੱਕ ਤਾਂ ਇਹ ਅੱਜ ਕੱਲ੍ਹ ਦੀ ਯੂਥ ਦੀ ਕਹਾਣੀ ਹੈ ਹਰ ਕੈਰੈਕਟਰ ਜਿੱਦਾਂ ਸਾਡੇ ਹੁੰਦੇ ਨੇ ਮੁੰਡੇ ਅੱਜ ਕੱਲ੍ਹ ਦੇ ਜਿਹੜੇ ਬੜੇ ਨੋਨ ਸੀਰੀਅਸ ਨੇ ਅਤੇ ਮੇਰੇ ਵਰਗੀ ਕੁੜੀਆਂ ਜੋ ਬਹੁਤ ਹੀ ਫੋਕਸਡ ਨੇ ਲਾਈਫ ਵਿੱਚ ਕਰਨਾ ਚਾਹੁੰਦੇ ਆ ਕੁਛ ਲਾਈਫ ਵਿੱਚ ਬਣਨਾ ਚਾਹੁੰਦੇ ਆ ਆਪਣੀ ਫੈਮਿਲੀ ਦੀ ਰਿਸਪੋਂਸੀਬਿਲਿਟੀ ਹੈ ਉੱਦਾਂ ਦੀ ਕੁੜੀ ਦਾ ਮੈਂ ਕਿਰਦਾਰ ਨਿਭਾ ਰਹੀ ਹਾਂ ਕੈਰੈਕਟਰਸ ਬੜੇ ਟਰੂ ਟੂ ਲਾਈਫ ਨੇ ਨਾਲੇ ਇੱਕ ਬਹੁਤ ਐਪਿਕ ਫਿਲਮ ਹੈ ਬਹੁਤ ਵੱਡੀ ਫਿਲਮ ਹੈ ਹਰ ਕੈਰੈਕਟਰ ਦੀ ਵੀ ਆਪਣੀ ਇੱਕ ਸਟੋਰੀ ਹੈ ਐਂਡ ਸਪੈਸ਼ਲੀ ਇਟਸ ਰਿਟਨ ਬਾਈ ਅਮਰੀਕ ਗਿੱਲ ਸਾਹਿਬ ਜਿਨ੍ਹਾਂ ਨੇ ਹਮ ਦਿਲ ਦੇ ਚੁੱਕੇ ਸਨਮ ਯਾਦੇ ਅਰਨੀ ਸ਼ਬਦ ਵਰਗੀਆਂ ਫਿਲਮਾਂ ਲਿਖੀਆਂ ਇੰਨੀ ਵੱਡੀਆਂ ਫਿਲਮਾਂ ਹੀ ਹੈਜ਼ ਵਰਕ ਵਿਦ ਬਿਗ ਐਕਟਰਸ ਉਹਨਾਂ ਨੇ ਇਹ ਜਦ ਕੈਰੈਕਟਰ ਆਪਣੀ ਸੋਚ ਨਾਲ ਵਿਜ਼ਨ ਨਾਲ ਇੱਕ ਸਟੋਰੀ ਕ੍ਰੀਏਟ ਕੀਤੀ ਹੈ ਅਤੇ ਉਸੇ ਵਿਜ਼ਨ ਜਦ ਰਾਈਟਰ ਦੀ ਵਿਜ਼ਨ ਹੁੰਦੀ ਹੈ ਜੇ ਉਹ ਹੀ ਡਾਇਰੈਕਟ ਕਰੇ ਤਾਂ ਹੋਰ ਚੀਜ਼ ਅੱਛੀ ਆਉਂਦੀ ਹੈ ਸਕਰੀਨ 'ਤੇ ਆਈ ਥਿੰਕ ਬਹੁਤ ਹੀ ਅੱਛੀ ਫਿਲਮ ਬਣੀ ਹੈ ਮੀਨਿੰਗਫੁੱਲ ਐਂਡ ਸਮਾਜ ਲਈ ਬਹੁਤ ਕੁਛ ਸਿੱਖਿਆ ਦੇਣ ਵਾਲੀ ਫਿਲਮ ਹੈ ਆਸਟ੍ਰੇਲੀਆ ਨਿਊਜ਼ੀਲੈਂਡ ਇੰਗਲੈਂਡ ਅਮੈਰੀਕਾ ਕੈਨੇਡਾ ਤਾਂ ਹੋ ਹੀ ਰਹੀ ਆ ਸ਼ਾਇਦ ਇੱਕ ਹਫ਼ਤਾ ਬਾਅਦ ਜਰਮਨੀ ਫਰਾਂਸ ਇਟਲੀ ਸਪੇਨ ਵੀ ਹੋ ਗਏ ਬਾਕੀ ਇੰਡੀਆ ਦੇ ਵਿੱਚ ਜੇ ਐਂਡ ਕੇ 'ਚ ਹੋ ਰਹੀ ਹੈ ਔਰ ਹਿਮਾਚਲ ਪ੍ਰਦੇਸ਼ 'ਚ ਹੋ ਰਹੀ ਆ ਹਰਿਆਣਾ ਸਾਰੇ 'ਚ ਹੋ ਰਹੀ ਹੈ ਦਿੱਲੀ ਵਿੱਚ ਵੀ ਹੋ ਰਹੀ ਹੈ ਬੰਬੇ 'ਚ ਵੀ ਕੁਛ ਪ੍ਰਿੰਟ ਹੋ ਰਹੇ ਆ ਲਖਨਊ ਇੰਦੌਰ ਭੋਪਾਲ ਆਲਮੋਸਟ ਇਸ ਵੇਲੇ ਪੰਜਾਬੀ ਦੀ ਸਭ ਤੋਂ ਜ਼ਿਆਦਾ ਹੈਗੀ ਹੈ ਫਿਲਮ ਜ਼ਿਆਦਾ ਸਭ ਤੋਂ ਜ਼ਿਆਦਾ ਬਲਕਿ ਜੱਟ ਐਂਡ ਜੂਲੀਅਟ 2 500 ਸਕਰੀਨਸ 'ਤੇ ਹੋਈ ਸੀ ਇਹ 550 ਸਕਰੀਨਸ 'ਤੇ ਇਵੇਂ ਹੀ ਜੇ ਜੱਟ ਐਂਡ ਜੂਲੀਅਟ ਕੈਨੇਡਾ ਦੇ ਵਿੱਚ 20 ਸਕਰੀਨਾਂ 'ਤੇ ਸੀ ਇਹ 25 'ਤੇ ਹੋ ਰਹੀ ਮਤਲਬ ਉਹਦੇ ਨਾਲੋਂ ਦੋ ਦੋ ਚਾਰ ਚਾਰ ਫੋਰਨ ਵਿੱਚ ਵਧਾਈਆਂ ਇੰਡੀਆ ਦੇ ਵਿੱਚ 50 ਵਧਾਈਆਂ ਹੋ ਸਕਦਾ ਉਹ ਤੋਂ ਹੋਰ ਵੀ ਵੱਧ ਆ ਉਹ ਡਿਸਟ੍ਰੀਬਿਊਟਰ ਕੋਸ਼ਿਸ਼ ਕਰ ਰਿਹਾ ਕਿਰਪਾਨ ਇੱਕ ਭਾਵੇਂ ਪ੍ਰੋਪਰਟੀ ਹੈ ਕਿਰਪਾਨ ਜਿਹੜੀ ਆਪਣੀ ਕਿਰਪਾਨ ਹੁੰਦੀ ਹੈ ਤਲਵਾਰ ਨੂੰ ਕਿਰਪਾਨ ਵੀ ਕਹਿੰਦੇ ਆ ਪਰ ਕਿਰਪਾਨ ਅਤੇ ਤਲਵਾਰ 'ਚ ਫਰਕ ਇਹ ਨਾ ਕਿ ਤਲਵਾਰ ਜ਼ਾਲਮ ਦੇ ਹੱਥ 'ਚ ਵੀ ਹੋ ਸਕਦੀ ਕਿਰਪਾਨ ਉਸ ਰਕਸ਼ਕ ਦੇ ਹੱਥ 'ਚ ਹੁੰਦੀ ਜਿਹੜਾ ਗਰੀਬ ਗੁਰਬਿਆਂ ਦੀ ਰਕਸ਼ਾ ਕਰਦਾ ਹੋਵੇ ਜ਼ੁਲਮ ਦੇ ਅਗੇਂਸਟ ਕਿਰਪਾਨ ਖੜੀ ਹੁੰਦੀ ਇਹ ਦੋਨਾਂ ਵਿੱਚ ਫਰਕ ਨੇ ਦੋਨਾਂ ਦੇ ਵਿੱਚ ਇੱਕ ਮੀਨਿੰਗਸ ਦੇ ਵਿੱਚ ਫਰਕ ਹੈ ਦੋਨਾਂ ਦਾ ਜਿਹੜਾ ਪਰਪਸ ਹੈ ਆਧਾਰ ਹੈ ਉਹ ਅਲੱਗ ਅਲੱਗ ਹੈ ਕਿਰਪਾਨ ਰਕਸ਼ਾ ਕਰਦੀ ਗਰੀਬ ਗੁਰਬਿਆਂ ਦੀ ਇਸ ਕਰਕੇ ਕਿਰਪਾਨ ਇਹਦਾ ਟਾਈਟਲ ਰੱਖਿਆ ਬਾਕੀ ਕਿਰਪਾਨ ਪ੍ਰੋਪਰਟੀ ਦੇ ਤੌਰ 'ਤੇ ਯੂਜ਼ ਵੀ ਕੀਤੀ ਗਈ ਹੈ ਉਹਨੂੰ ਇੱਕ ਕਰੈਕਟਰ ਦੇ ਤੌਰ 'ਤੇ ਲਿਆ ਗਿਆ ਕਿਉਂਕਿ ਇਹੋ ਹੀ ਕਿਰਪਾਨ ਜਿਹੜੀ ਹੈ ਫਿਲਮ 'ਚ ਇਹ 1846 'ਚ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ 7 ਸਾਲ ਬਾਅਦ ਜਿਹੜਾ ਛੋਟਾ ਘੱਲੂਕਾਰਾ ਅਤੇ ਵੱਡਾ ਘੱਲੂਕਾਰਾ ਦੋ ਹੋਏ ਹਿਸਟਰੀ ਵਿੱਚ ਉਹ ਪਹਿਲੇ ਘੱਲੂਕਾਰੇ ਵੇਲੇ ਇਹ ਕਿਰਪਾਨ ਇੱਕ ਸਿੰਘ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸੀਗਾ ਉਹਨੂੰ ਇੱਕ ਅੰਗਰੇਜ਼ਾਂ ਦੇ ਖਿਲਾਫ ਲੜਨ ਲਈ ਔਰ ਉਹ ਲੜਾਈ ਜਿੱਤਣ ਲਈ ਅੰਗਰੇਜ਼ਾਂ ਤੋਂ ਇਹ ਕਿਰਪਾਨ ਇਹ ਗੁਰਦੁਆਰੇ ਵੱਲੋਂ ਭੇਂਟ ਹੋਈ ਸੀ ਉਹ ਕਿਰਪਾਨ ਦੀ ਜਰਨੀ ਆ ਫਿਲਮ 'ਚ ਦਿਖਾਈ ਗਈ ਅੱਜ ਤੱਕ ਉਹ ਕਿਰਪਾਨ ਜਿਹੜੀ ਆ ਉਹ ਰਹਿੰਦੀ ਆ ਉਹਦੀ ਹਿਸਟੋਰੀਕਲ ਵੈਲਿਊ ਆ ਉਹਦੇ ਬਾਰੇ ਕਹਾਣੀ ਵੀ ਹੈ ਅਤੇ ਦੂਜੇ ਕਿਰਦਾਰਾਂ ਦੀ ਕਹਾਣੀ ਆ ਉਹਦੇ ਵਿੱਚੋਂ ਨਿਕਲਦੀਆਂ ਨੇ ਉਸ ਕਿਰਪਾਨ 'ਚ ਇਹ